शिवानी ट्यूटोरियल वेख रहे सारे लोगों ਨੂੰ जी आया ਨੂੰ। ਅੱਜ मैं ਤੁਹਾਨੂੰ ਦੱਸਾਂਗੀ कि ਕਿਵੇਂ ਤੁਸੀਂ ਐਪਲਿਕ ਵਾਲੇ ਤਕੀਏ ਦੇ ਗਲਾਫ ਬਣਾ ਸਕਦੇ ਹੋ। ਇਹ ਬਹੁਤ ਹੀ ਸੋਹਣੇ ਲੱਗਦੇ ਨੇ। ਇਹ ਦੇਖੋ ਮੈਂ ਪੂਰੀ ਦੀ ਪੂਰੀ ਬੈੱਡ ਸ਼ੀਟ ਤੇ ਨਾਲੇ ਪਿਲੋ ਕਵਰ ਤਿਆਰ ਕੀਤੇ ਹੋਏ ਨੇ। ਸਭ ਤੋਂ ਪਹਿਲੇ ਮੈਂ ਪਿਲੋ ਕਵਰ ਤੇ ਡਿਜ਼ਾਈਨ ਬਣਾ ਲਾਂਗੀ। ਤੁਸੀਂ ਚਾਹੋ ਤੇ ਡਿਜ਼ਾਈਨ ਦੇ ਬਗੈਰ ਵੀ ਕਟਿੰਗ ਚਿਪਕਾ ਸਕਦੇ ਹੋ, पर डिज़ाइन बनाना ज़्यादा आसान है। उस तो बाद सानू इन पत्तियां ते फुल्लां नू पेस्ट करना आसान हो जाएगा। फैब्रिक चौक की मदद नाल इस तरीके नाल डिज़ाइन बना लो। साडा डिज़ाइन रेडी है। हुण मैं इनू किवें कट करना है तुहानू एक कागज़ ते कट के दिखांदी हां। इस तरीके नाल कागज़ नू फोल्ड करदे होए असी पत्तियां ते फुल दी शेप बना लांगे। ਤੁਸੀਂ ਚਾਹੋ ਤੇ ਇਹਨਾਂ ਕਟ ਆਊਟ ਨੂੰ ਸੰਭਾਲ ਕੇ ਰੱਖਿਓ ਤਾਂ ਕਿ ਤੁਸੀਂ ਇਸ ਡਿਜ਼ਾਈਨ ਦੇ ਨਾਲ ਬਾਅਦ ਵਿੱਚ ਹੋਰ ਕਈ ਚਾਦਰਾਂ ਤੇ ਪਿੱਲੋ ਕਵਰ ਬਣਾ ਸਕਦੇ ਹੋ।
ਇਹ ਦੇਖੋ ਫਰੈਂड्स, मैं पहले तो ही सारी कटिंग्स तैयार की हुई है। ਇੱਥੇ मैं लाल, बैंगनी ते हरे रंग के फुल्लां ते पत्तियां का इस्तेमाल कर रही हाँ। ਹੁਣ डिजाइन के मुताबिक इन्हां पत्तियां नूं फैब्रिक ग्लू की मदद दे नाल चिपका दो। देखो ये किन्ने सोहने लग रहे हैं। ਹੁਣ ਇਹਦੇ ਸੁੱਕਣ ਦੀ ਵੇਟ ਕਰਦੇ ਹਾਂ ਤੇ ਉਸ ਤੋਂ ਬਾਅਦ ਇਹਦੇ ਉੱਤੇ ਸਿਲਾਈ ਲਗਾਵਾਂਗੇ। ਹੁਣ बड़े ध्यान नाल ਇਹਦੇ ਉੱਤੇ सिलाई लगाओ क्योंकि ਇਹ सारी सिलाई ਉੱਪਰੋਂ ਦੀ दिखेगी। ਇਹ देखो इस तरीके नाल।
ਤੇ ਫਰੈਂड्स ਸਾਡਾ ਸੋਹਣਾ ਜਿਹਾ ਐਪਲਿਕ ਕੁਸ਼ਨ ਜਾਂ ਪਿੱਲੋ ਕਵਰ ਤਿਆਰ ਹੈ। ਮੈਂ ਇਸੇ ਤਰੀਕੇ ਨਾਲ ਪੂਰੀ ਦੀ ਪੂਰੀ ਬੈੱਡ ਸ਼ੀਟ ਵੀ ਤਿਆਰ ਕੀਤੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਵੇਗਾ। ਇਸ ਵੀਡੀਓ ਨੂੰ ਦੇਖਣ ਲਈ ਬਹੁਤ-ਬਹੁਤ ਧੰਨਵਾਦ। ਸਾਡੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ।